ਸੰਤੋਖ ਸਿੰਘ ਧੀਰ ਦੀ ਕਹਾਣੀ ਰੰਗ। ਇਹ ਸ਼ਰਾਬ ਦੀ ਮਹਿਫਿਲ ਸੀ ਜੋ ਪਹਿਲਾਂ ਬੜੇ ਸੱਭਿਅਕ ਜਿਹੇ ਮਾਹੌਲ 'ਚ ਸ਼ੁਰੂ ਹੋਈ ਅਤੇ ਫਿਰ ਭਖਣ ਲੱਗ ਪਈ। ਛੋਟੀਆਂ ਨੀਵੀਆਂ ਮੇਜ਼ਾਂ ਉੱਤੇ ਵੰਨ ਸੁਵੰਨੀਆਂ ਵਿਸਕੀਆਂ ਅਤੇ ਬੇਰਾਂ ਪਈਆਂ ਸਨ। ਆਲੇ ਦੁਆਲੇ 12-15 ਬੰਦੇ ਬੈਠੇ ਹੋਏ ਸਨ, ਦੋਸਤ ਮਿੱਤਰ ਅਤੇ ਰਿਸ਼ਤੇਦਾਰ। ਸਾਰੇ ਪੜ੍ਹੇ ਲਿਖੇ ਅਤੇ ਠੀਕ ਪੁਸ਼ਾਕਾਂ ਵਾਲੇ ਸਨ। ਇਹਨਾਂ 'ਚ 25-30 ਵਰ੍ਹਿਆਂ ਦੇ ਜਵਾਨ ਵੀ ਸਨ ਅਤੇ 60-65 ਵਾਲੇ ਵੀ। ਖੁਸ਼ੀ ਦਾ ਸਮਾਗਮ ਸੀ। ਕੁਝ ਕੁ ਸਮਾਂ ਪਹਿਲਾਂ ਹੀ ਇਸੇ ਥਾਂ ਮਹਾਰਾਜ ਦਾ ਭੋਗ ਪੈ ਕੇ ਹਟਿਆ ਸੀ। ਮਹਾਰਾਜ ਦੀ ਬੀੜ ਜਦੋਂ ਗੁਰਦੁਆਰੇ ਭੇਜਣ ਲਈ ਕਾਰ 'ਚ ਰੱਖ ਦਿੱਤੀ ਗਈ ਤਾਂ ਉਸੇ ਵੇਲੇ ਇਸ ਥਾਂ ਇਹ ਮੇਜ਼ਾਂ ਡਾਹੀਆਂ ਗਈਆਂ ਸਨ। 8-10 ਵਰ੍ਹਿਆਂ ਮਗਰੋਂ ਸੰਧੂ ਸਾਹਿਬ ਫੇਰਾ ਮਾਰਨ ਅਮਰੀਕਾ ਤੋਂ ਇੰਡੀਆ ਆਏ ਸਨ। ਉਹਨਾਂ ਦੀ ਪਤਨੀ ਦੀ ਭੈਣ ਅਤੇ ਭਣੋਈਆ ਇੱਥੇ ਰਹਿੰਦੇ ਸਨ, ਚੰਡੀਗੜ੍ਹ ਦੇ ਨਾਲ ਲਾਗਵੇਂ SAS ਨਗਰ 'ਚ। ਅਮਰੀਕਾ 'ਚ ਸੰਧੂ ਸਾਹਿਬ ਬਹੁਤ ਠੀਕ ਰਹਿ ਰਹੇ ਸਨ, ਪਰ ਇੱਥੇ ਇੰਡੀਆ 'ਚ ਵੀ ਉਹ ਠੀਕ ਹੀ ਰਹਿਣਾ ਚਾਹੁੰਦੇ ਸਨ। ਇਸ ਲਈ ਉਹ ਇੱਥੇ ਕੋਈ ਘਰ ਬਣਾਉਣਾ ਚਾਹੁੰਦੇ ਸਨ। ਠੀਕ ਹੈ, ਪਿੰਡ ਵਿੱਚ ਜ਼ਮੀਨ ਵੀ ਸੀ ਅਤੇ ਘਰ ਵੀ, ਪਰ ਪਿੰਡ 'ਚ ਹੁਣ ਉਹਨਾਂ ਲਈ ਰਹਿ ਸਕਣਾ ਸੰਭਵ ਨਹੀਂ ਸੀ। ਆਪ ਤਾਂ ਰਹਿ ਸਕਦੇ ਸਨ ਕਿਉਂਕਿ ਆਪ ਤਾਂ ਇੱਧਰ ਦੇ ਹੀ ਜੰਮੇ ਪਲੇ ਹੋਏ ਸਨ ਅਤੇ ਬੱਚਿਆਂ ਦੀ ਮੁਸ਼ਕਲ ਸੀ। ਜੰਮਣ ਦੀ ਤਾਂ ਗੱਲ ਹੀ ਕੀ, ਜਿਹੜੇ ਬੱਚੇ ਛੋਟੀ ਉਮਰੇ ਉੱਧਰ ਚਲੇ ਗਏ ਜਾਂਦੇ ਹਨ, ਉੱਧਰ ਹੀ ਜਾ ਕੇ ਪਲਦੇ ਹਨ, ਉਹਨਾਂ ਲਈ ਇੱਧਰ ਆ ਕੇ ਰਹਿਣਾ ਮੁਸ਼ਕਿਲ ਹੋ ਜਾਂਦਾ ਹੈ। ਪਿੰਡ 'ਚ ਤਾਂ ਬਹੁਤ ਮੁਸ਼ਕਿਲ, ਚੰਡੀਗੜ੍ਹ ਕੁਝ ਬਿਹਤਰ ਹੈ। ਇਹ ਆਮ ਸ਼ਹਿਰ ਨਹੀਂ ਹੈ, ਦੁਨੀਆ ਦੇ ਕੁਝ ਖੂਬਸੂਰਤ ਸ਼ਹਿਰਾਂ ਵਿੱਚੋਂ ਇੱਕ ਹੈ। ਇੱਕ ਤਾਂ ਇਹਦੀਆਂ ਲੀਕਾਂ ਕਾਰਬੂਜ਼ੀਅਰ ਨੇ ਵਾਹੀਆਂ ਹਨ, ਫਰਾਂਸ ਦੇ ਮਹਾਨ ਆਰਕੀਟੈਕਟ ਕਾਰਬੂਜ਼ੀਅਰ ਨੇ, ਅਤੇ ਦੂਜੇ ਦੇ ਉੱਤਰ 'ਚ ਜੋ ਸ਼ਿਵਾਲਿਕ ਦੀਆਂ ਪਹਾੜੀਆਂ ਹਨ ਉਹਨੂੰ ਇੱਕ ਬੜੀ ਸੁੰਦਰ ਪਿੱਠ ਭੂਮੀ ਦੇ ਰਹੀਆਂ ਹਨ। ਹਿਮਾਲਾ ਇਸ ਸ਼ਹਿਰ ਵੱਲ ਹਰ ਸਮੇਂ ਮੇਰ ਭਰੀ ਦ੍ਰਿਸ਼ਟੀ ਨਾਲ ਤੱਕਦਾ ਰਹਿੰਦਾ, ਜਿਵੇਂ ਕੋਈ ਵਡਾਰੂ ਕਿਸੇ ਸੁੰਦਰ ਅਤੇ ਗੋਲ ਮਟੋਲ ਜਿਹੇ ਬੱਚੇ ਵੱਲ ਤੱਕਦਾ ਰਹਿੰਦਾ ਹੋਵੇ। ਸੰਧੂ ਸਾਹਿਬ ਚੰਡੀਗੜ੍ਹ 'ਚ ਘਰ ਬਣਾਉਣਾ ਚਾਹੁੰਦੇ ਸਨ, ਪਰ ਚੰਡੀਗੜ੍ਹ 'ਚ ਧਰਤੀ ਅਤੇ ਮਕਾਨ ਮਹਿੰਗੇ ਹੋ ਚੁੱਕੇ ਸਨ। ਮਿਸਾਲ ਵਜੋਂ ਜਿੰਨੀ ਧਰਤੀ 1 ਲੱਖ ਦੀ ਹੁੰਦੀ ਸੀ ਕਦੇ, ਉਨੀ ਅੱਜ 20-30 ਲੱਖ ਦੀ ਹੋ ਚੁੱਕੀ ਸੀ। SAS ਨਗਰ ਵਿੱਚ ਚੰਡੀਗੜ੍ਹ ਦੇ ਟਾਕਰੇ 'ਚ ਕੀਮਤਾਂ ਕੁਝ ਨਰਮ ਸਨ, ਅਤੇ ਫਿਰ SAS ਨਗਰ ਵੀ ਚੰਡੀਗੜ੍ਹ ਹੀ ਸੀ। ਠੀਕ ਹੈ, ਇੱਥੇ ਅਜੇ ਵਿਕਾਸ ਕੰਮ ਕੁਝ ਘੱਟ ਸੀ, ਪਰ ਆਖਿਰ ਕਦੇ ਤਾਂ ਹੋਏਗਾ ਹੀ। ਇਸ ਲਈ ਉਹਨਾਂ ਸੋਚਿਆ ਕਿ SAS ਨਗਰ ਵਿੱਚ ਹੀ ਘਰ ਬਣਾ ਲੈਣਾ ਜਾਂ ਕੋਈ ਬਣਿਆ ਹੋਇਆ ਖਰੀਦ ਲੈਣਾ ਚਾਹੀਦਾ। ਐਵੇਂ ਲੋਕ SAS ਨਗਰ ਨੂੰ ਘਟੀਆ ਮੰਨਦੇ ਹਨ, ਜਦਕਿ SAS ਨਗਰ ਵੀ ਅਸਲ 'ਚ ਚੰਡੀਗੜ੍ਹ ਹੀ ਹੈ। ਸ਼ਿਵਾਲਿਕ ਦੀਆਂ ਪਹਾੜੀਆਂ ਜੋ ਚੰਡੀਗੜ੍ਹ ਦੇ ਪਿੱਛੇ ਹਨ, SAS ਨਗਰ ਦੀ ਵੀ ਪਿੱਠ ਭੂਮੀ ਬਣ ਰਹੀਆਂ ਹਨ। ਹਿਮਾਲਾ ਉਂਝ ਤਾਂ ਸਾਰੇ ਹਿੰਦੁਸਤਾਨ ਵੱਲ ਤੱਕ ਰਿਹਾ ਹੈ, ਪਰ ਜਿਹੋ ਜਿਹੀ ਨਜ਼ਰ ਨਾਲ ਉਹ ਚੰਡੀਗੜ੍ਹ ਨੂੰ ਤੱਕਦਾ ਹੈ, ਉਹੋ ਜਿਹੀ ਨਜ਼ਰ ਨਾਲ ਹੀ SAS ਨਗਰ ਨੂੰ ਵੀ। ਚੰਡੀਗੜ੍ਹ 'ਚ ਸੈਕਟਰ ਹਨ, SAS ਨਗਰ 'ਚ ਵੀ ਫੇਜ਼ ਹੀ ਹਨ, ਸੈਕਟਰ ਵੀ ਹਨ। ਮਿਸਾਲ ਵਜੋਂ 10 ਫੇਜ਼ ਇੱਥੋਂ ਦਾ 64 ਸੈਕਟਰ ਹੈ, ਇਉਂ ਵੀ ਇਹਨਾਂ ਸੈਕਟਰਾਂ ਨਾਲ ਹੀ ਚੰਡੀਗੜ੍ਹ ਬਣ ਜਾਂਦਾ, ਅਤੇ ਜਦੋਂ ਚੰਡੀਗੜ੍ਹ ਪੰਜਾਬ ਨੂੰ ਦੇ ਦਿੱਤਾ ਗਿਆ ਉਹ UT ਨਹੀਂ ਰਹੇਗਾ। ਇਹ ਵੱਖਰਾ SAS ਨਗਰ ਨਹੀਂ, ਇਹ ਤਾਂ ਉਹ ਇੱਕੋ ਪੰਜਾਬ ਦੀ ਰਾਜਧਾਨੀ ਬਣ ਜਾਏਗਾ। ਇਸ ਤੋਂ ਬਿਨਾਂ ਪੁੱਜਤ ਵੀ ਤਾਂ ਆਪਣੀ ਦੇਖਣੀ ਹੁੰਦੀ ਹੈ। ਅਮਰੀਕਾ 'ਚ ਜੇ ਰਹਿੰਦੇ ਹਾਂ ਤਾਂ ਇਹਦਾ ਮਤਲਬ ਇਹ ਤਾਂ ਨਹੀਂ ਕਿ ਕੇਵਲ ਉੱਥੇ ਰਹਿਣ ਨਾਲ ਹੀ ਅਰਬਾਂਪਤੀ ਬਣ ਜਾਂਦੇ ਹਾਂ। ਬਥੇਰੇ ਆ ਜੋ ਇੱਥੇ ਵੀ ਉੱਥੇ ਵੀ ਦਸੌਂਟੇ ਕੱਟਦੇ ਰਹਿੰਦੇ ਆ। ਇੱਕ ਹਨ ਜੋ 6 ਮਹੀਨੇ ਫੇਰਾ ਮਾਰ ਜਾਂਦੇ ਆ ਇੰਡੀਆ, ਇੱਕ ਹਨ ਜੋ 12 ਵਾਰੀ ਵੀ ਮੁਸ਼ਕਲ ਨਾਲ ਆ ਸਕਦੇ ਆ। ਆਪਣੀ ਆਪਣੀ ਹਾਲਤ ਹੈ। ਖੈਰ, ਫੈਸਲਾ ਹੋਇਆ ਕਿ SAS ਨਗਰ 'ਚ ਹੀ ਘਰ ਬਣਾਉਣਾ ਚਾਹੀਦਾ। ਬੜੀ ਚੰਗੀ ਜਗ੍ਹਾ, ਪਿੰਡ ਵੀ ਹੈ, ਸ਼ਹਿਰ ਵੀ, ਅਤੇ ਸਾਨੂੰ ਪੇਂਡੂ ਪੰਜਾਬੀਆਂ ਨੂੰ ਪਿੰਡ ਛੱਡਣਾ ਔਖਾ ਹੈ। ਅਸੀਂ ਜੇ ਸ਼ਹਿਰ ਆਉਂਦੇ ਹਾਂ ਤਾਂ ਆਪਣਾ ਪਿੰਡ ਆਪਣੇ ਮਨ 'ਚ ਨਾਲ ਲੈ ਕੇ ਆਉਂਦੇ ਹਾਂ। ਸ਼ਹਿਰ ਦੇ ਵੀ ਉਹੀਓ ਹਿੱਸੇ ਸਾਨੂੰ ਚੰਗੇ ਲੱਗਦੇ ਆ ਜੋ ਬਹੁਤੇ ਪਿੰਡਾਂ ਵਰਗੇ ਹੈ। ਸ਼ੁਕਰ ਹੈ ਜੀ, ਹਿੰਦੁਸਤਾਨ ਲਗਭਗ ਸਾਰਾ ਪਿੰਡ ਹੀ ਹੈ। ਦਿੱਲੀ ਵੀ ਇੱਕ ਪਿੰਡ ਹੀ ਹੈ, ਸ਼ਹਿਰ ਹੈ ਲੰਡਨ, ਪੈਰਿਸ ਜਾਂ ਨਿਊਯਾਰਕ।
ਇਸੇ ਤਰ੍ਹਾਂ ਮਾਸਕੋ, ਟੋਕੀਓ ਜਾਂ ਰੋਮ ਆਦਿ। ਇੰਗਲੈਂਡ, ਅਮਰੀਕਾ ਜਾਂ ਯੂਰਪ ਦਾ ਕੋਈ ਵੀ ਵਧੀਆ ਬੰਦਾ, ਕਲਾਕਾਰ, ਸਾਹਿਤਕਾਰ, ਪੇਂਟਰ ਜਾਂ ਦਾਨਸ਼ਵਰ ਸ਼ਹਿਰ ਨਾਲੋਂ ਪਿੰਡ 'ਚ ਰਹਿਣਾ ਵੱਧ ਪਸੰਦ ਕਰਦਾ ਹੈ। ਸ਼ਹਿਰਾਂ 'ਚ ਖੱਚ ਖੱਚ, ਪਿੰਡਾਂ 'ਚ ਸ਼ਾਂਤੀ। ਉੱਥੇ ਸ਼ਹਿਰ ਲੋੜ ਅਨੁਸਾਰ ਪਿੰਡ ਵਿੱਚ ਪੁੱਜਿਆ ਹੋਇਆ ਸ਼ਾਂਤੀ ਅਤੇ ਹਰੇ ਭਰੇ ਭੂ ਦ੍ਰਿਸ਼ ਵੱਧਦੇ ਦੇ ਹਨ। ਸੰਧੂ ਸਾਹਿਬ ਦੇ ਰਿਸ਼ਤੇਦਾਰ ਉਹਨਾਂ ਦੀ ਪਤਨੀ ਦੇ ਭੈਣ ਭਣੋਈਆ 5 ਫੇਸ 'ਚ ਰਹਿੰਦੇ ਸਨ, ਪਰ ਸੰਧੂ ਸਾਹਿਬ ਲਈ 10 ਫੇਸ 'ਚ ਬਣਿਆ ਬਣਾਇਆ ਇੱਕ ਘਰ ਖਰੀਦ ਦਿੱਤਾ ਗਿਆ ਜੋ ਕਾਫੀ ਸੋਹਣਾ ਬਣਿਆ ਸੀ ਅਤੇ ਨਕਸ਼ਾ ਬਹੁਤ ਹੀ ਚੰਗਾ ਸੀ। ਵਿੱਚ ਆਪਣੀ ਮਰਜ਼ੀ ਦਾ ਕੁਝ ਹੋਰ ਬਣਾ ਲਿਆ ਗਿਆ ਸੀ। ਅਮਰੀਕਾ ਜੇ ਘਰਾਂ ਦੀ ਨੁਹਾਰ ਜਿਹੀ ਨੁਹਾਰ ਸੀ, ਜਿਸ ਕਿਸੇ ਬਣਾਇਆ ਸੀ ਸ਼ੌਕ ਨਾਲ ਬਣਾਇਆ ਸੀ, ਪਰ ਉਹ ਆਪ ਇਸ ਮਕਾਨ 'ਚ ਰਹਿ ਹੀ ਨਹੀਂ ਸਕਿਆ ਸੀ। ਸੰਧੂ ਸਾਹਿਬ ਨੂੰ ਇਹ ਮਕਾਨ ਖਰੀਦ ਕੇ ਤਸੱਲੀ ਹੋਈ। ਮਕਾਨ ਕੀ ਕੋਠੀ ਸੀ, ਬੜੀ ਮਾਡਰਨ ਢੰਗ ਨਾਲ ਉਸਾਰੀ ਗਈ ਹਸੀਨ ਕੋਠੀ। ਅੱਜ ਇਸ ਕੋਠੀ 'ਚ ਪ੍ਰਵੇਸ਼ ਕੀਤਾ ਗਿਆ ਸੀ, ਇਹ ਗ੍ਰਹਿ ਪ੍ਰਵੇਸ਼ ਦੀ ਰਸਮ ਸੀ। ਇਸ ਸਮੇਂ ਸ਼ਰਾਬ ਪੀਣ ਲਈ ਜਿਹੜੇ ਬੰਦੇ ਬੈਠੇ ਸਨ, ਆਪਸ 'ਚੋਂ ਇੱਕ ਦੂਜੇ ਦੇ ਉੱਕਾ ਜਾਣੂ ਨਹੀਂ ਸਨ। ਸੰਧੂ ਸਾਹਿਬ ਦੇ ਸਾਡੂ ਦੇ ਜ਼ਰੂਰ ਉਹ ਸਾਰੇ ਜਾਣੂ ਸਨ। ਸੰਧੂ ਸਾਹਿਬ ਦੇ ਸਾਡੂ ਨੇ ਹੀ ਉਹਨਾਂ ਨੂੰ ਸੱਦਿਆ ਹੋਇਆ ਸੀ, ਕਿਉਂਕਿ ਉਹੀ ਉਹਨਾਂ ਵੱਲੋਂ ਸਾਰਾ ਕੁਝ ਕਰ ਰਹੇ ਸਨ। ਸੰਧੂ ਸਾਹਿਬ ਤਾਂ 8-10 ਵਰ੍ਹਿਆਂ ਮਗਰੋਂ ਆਏ ਸਨ। ਬੰਦੇ ਸਭ ਇਉਂ ਸਨ ਜਿਵੇਂ ਕਿਸੇ ਰੋਟਰੀ ਕਲੱਬ ਦੇ ਮੈਂਬਰ ਹੁੰਦੇ ਹੈ। ਇੱਕ ਚੋਟੀ ਦਾ ਦਰਜ਼ੀ, ਇੱਕ ਚੋਟੀ ਦਾ ਮੋਚੀ, ਚੋਟੀ ਦਾ ਅਧਿਆਪਕ, ਚੋਟੀ ਦਾ ਵਕੀਲ, ਇੱਕ ਇੱਥੇ ਕਵੀ ਸੀ, ਇੱਕ ਇੱਥੇ ਅਧਿਆਪਕ, ਇੱਕ ਫੌਜੀ ਅਫਸਰ ਸੀ, ਇੱਕ ਪੁਲਿਸ ਦਾ SSP, ਇਸੇ ਤਰ੍ਹਾਂ ਹੋਰ ਸਨ। ਸੰਧੂ ਸਾਹਿਬ ਦੇ ਸਾਡੂ ਸਾਹਿਬ ਆਪ ਸਟੇਜ ਐਕਟਰ ਸਨ ਅਤੇ ਸੰਧੂ ਸਾਹਿਬ ਵੀ ਕਾਫੀ ਸੋਹਣਾ ਗਾ ਅਤੇ ਨੱਚ ਲੈਂਦੇ ਸਨ। ਵੱਖੋ ਵੱਖ ਖੇਤਰਾਂ ਦੇ ਬੰਦੇ ਜੁੜੇ ਹੋਏ ਸਨ। ਇਹਨਾਂ ਵਿੱਚ ਹੀ ਲੱਕੜ ਦਾ ਇੱਕ ਮਿਸਤਰੀ ਵੀ ਬੈਠਾ ਸੀ ਜਿਹਨੇ ਇਸ ਕੋਠੀ ਦਾ ਸਾਰਾ ਲੱਕੜ ਦਾ ਕੰਮ ਕੀਤਾ ਸੀ। ਕੰਮ ਬਹੁਤ ਸੋਹਣਾ ਸੀ। ਉਹਨੇ ਇੱਕ ਸਤੂਨ ਦੇ ਨਾਲ ਬਾਰ ਬਣਾਈ ਹੋਈ ਸੀ ਜੋ ਬਹੁਤ ਖੂਬਸੂਰਤ ਸੀ। ਕੀ ਇੰਗਲੈਂਡ, ਅਮਰੀਕਾ 'ਚ ਇਉਂ ਬਾਰਾਂ ਬਣਦੀਆਂ ਹੋਣਗੀਆਂ? ਇਹ ਕੀ ਹੈ, ਸਤੂਨ ਉੱਤੇ ਲੱਕੜ ਲਾਈ ਹੋਈ ਹੈ, ਬਹੁਤ ਖੂਬਸੂਰਤ ਹੈ, ਕਿਸੇ ਨੇ ਤੱਕ ਕੇ ਪੁੱਛ ਹੀ ਲਿਆ। ਨਹੀਂ ਜੀ, ਇਹ ਬਾਰ ਹੈ। ਬਾਰ? ਹਾਂਜੀ, ਬਹੁਤ ਖੂਬਸੂਰਤ ਹੈ, ਲਓ ਜੀ ਦੇਖੋ। ਕਿਸੇ ਨੇ ਬਾਰ ਦੀ ਤਾਕੀ ਖੋਲ੍ਹੀ ਜਿਹਦਾ ਪਤਾ ਹੀ ਨਹੀਂ ਸੀ ਲੱਗਦਾ ਕਿ ਤਾਕੀ ਹੋਏਗੀ। ਬਾਰ ਦੀ ਤਾਕੀ ਖੁੱਲ੍ਹੀ ਤਾਂ ਵੰਨ ਸੋਨੀਆਂ ਵਾਈਨਾਂ ਅਤੇ ਵਿਸਕੀਆਂ ਪਈਆਂ ਨਜ਼ਰ ਆਈਆਂ। ਇਹਨਾਂ ਨੇ ਬਣਾਈ ਹੈ ਜੀ ਇਹ ਬਾਰ, ਇਹ ਮਿਸਤਰੀ ਹਨ। ਅੱਛਾ ਅੱਛਾ, ਵਾਹ ਵਾਹ, ਸਾਰਾ ਕੰਮ ਇਹਨਾਂ ਨੇ ਕੀਤਾ ਹੈ ਜੀ, ਇਸ ਕੋਠੀ ਦਾ, ਬੂਹੇ, ਬਾਰੀਆਂ ਅਤੇ ਬਾਰ। ਠੀਕ ਠੀਕ, ਬਹੁਤ ਖੂਬਸੂਰਤ ਹਨ। ਹੁਣ ਤੱਕ ਸ਼ਰਾਬ ਦੇ 2 ਜਾਮ ਪੀਤੇ ਜਾ ਚੁੱਕੇ ਸਨ, ਛੋਟੇ ਛੋਟੇ 2-2 ਜਾਮ। ਕਵੀ ਅਤੇ ਅਧਿਆਪਕ ਨੇ ਸ਼ਰਾਬ ਨਹੀਂ ਸੀ ਲਈ, ਸਿਰਫ ਬੀਅਰ ਹੀ ਲਈ ਸੀ। ਦਿਨ ਦੇ 11 ਵਜੇ ਹੀ ਸ਼ਰਾਬ ਪੀਣਾ ਉਹਨਾਂ ਨੂੰ ਸੁਖਾਵਾਂ ਨਹੀਂ ਸੀ ਲੱਗ ਰਿਹਾ। ਇੱਕ ਸੱਜਣ ਸਿਰਫ ਜੂਸ ਜਾਂ ਕੋਕ ਹੀ ਪੀ ਰਹੇ ਸਨ, ਬਾਕੀ ਸਭ ਵਿਸਕੀਆਂ, ਕੋਈ ਵੱਧ ਕੋਈ ਘੱਟ। ਅਜੇ ਤੱਕ ਆਪਸ 'ਚ ਕੋਈ ਗੱਲ ਨਹੀਂ ਸੀ ਹੋਈ ਸ਼ੁਰੂ। ਇੰਨੇ ਜਣੇ ਬੈਠੇ ਹੋਣ 'ਤੇ ਗੱਲ ਕੋਈ ਵੀ ਹੋਵੇ ਨਾ, ਠੀਕ ਹੈ, ਉਹ ਆਪਸ 'ਚ ਘੁਲੇ ਮਿਲੇ ਹੋਏ ਨਹੀਂ ਸਨ, ਤਾਂ ਵੀ ਇਉਂ ਇਕੱਠੇ ਹੋ ਕੇ ਜਦੋਂ ਕੁਝ ਬੰਦੇ ਬਹਿੰਦੇ ਹਨ ਤਾਂ ਕੋਈ ਨਾ ਕੋਈ ਗੱਲ ਤਾਂ ਉਹ ਕਰਨ ਲੱਗ ਹੀ ਜਾਂਦੇ ਹਨ। ਪਰ ਇੱਥੇ ਅੱਜ ਕੋਈ ਵੀ ਗੱਲ ਕਿਸੇ ਦੇ ਵੀ ਹੋਠਾਂ ਉੱਤੇ ਆਉਣਾ ਨਹੀਂ ਸੀ ਚਾਹ ਰਹੀ। ਇਹਦਾ ਕਾਰਨ ਇੱਕ ਦੂਜੇ ਲਈ ਥੋੜ੍ਹਾ ਥੋੜ੍ਹਾ ਸਤਿਕਾਰ ਵੀ ਸੀ, ਜਿਹੜਾ ਅਜੇ ਤੱਕ ਇੱਕ ਦੂਜੇ ਨਾਲ ਵਾਕਫੀ ਨਾ ਹੋਣ ਕਾਰਨ ਆਪੇ ਹੀ ਬਣਿਆ ਹੋਇਆ ਸੀ। ਜਦੋਂ ਇੱਕ ਦੂਜੇ ਨਾਲ ਕੁਝ ਖੁੱਲ੍ਹ ਡੁੱਲ ਹੋ ਜਾਏਗੀ। ਅਜੇ ਇੰਨੀ ਸਾਂਝ ਸੀ ਕਿ ਉਹ ਇੱਕ ਸਾਂਝੇ ਮਿੱਤਰ ਦੇ ਸੱਦੇ ਉੱਤੇ ਆਏ ਸਨ ਅਤੇ ਬੜੀ ਸ਼ਰਾਫਤ ਨਾਲ ਵਿਸਕੀਆਂ ਦੀਆਂ ਬੋਤਲਾਂ ਦੇ ਆਲੇ ਦੁਆਲੇ ਬੈਠੇ ਸਨ। 2-2 ਪੈਗ ਪੀਣ ਨਾਲ ਇਹ ਸਾਂਝ ਕੁਝ ਵੱਧ ਗਈ ਸੀ, ਪਰ ਇਹ ਸਾਂਝ ਅਜੇ ਤੀਕਰ ਇੰਨੀ ਉੱਨਤ ਨਹੀਂ ਸੀ ਹੋਈ ਕਿ ਗੱਲਾਂ ਸ਼ੁਰੂ ਹੋ ਜਾਂਦੀਆਂ। ਠੀਕ ਹੈ, ਸ਼ਰਾਬ ਦਾ ਨਸ਼ਾ ਵੀ ਸਾਂਝ ਪੈਦਾ ਕਰ ਦਿੰਦਾ, ਪਰ ਸ਼ਰਾਬ ਵਧੀਆ ਅਤੇ ਪੈਗ ਛੋਟੇ ਹੋਣ ਕਾਰਨ
ਇਹ ਅਵਸਥਾ ਅਜੇ ਤੀਕਰ ਪੈਦਾ ਨਹੀਂ ਹੋ ਸਕੀ ਸੀ। ਹਾਂ, ਹੁਣੇ ਛੇਤੀ ਪੈਦਾ ਹੋਣ ਵੱਲ ਜਾ ਰਹੀ ਸੀ। ਨੇੜੇ ਇੱਕ ਕੋਨੇ 'ਚ ਸਟੀਰੀਓ ਰੱਖਿਆ ਹੋਇਆ ਸੀ। ਟੇਪਾਂ ਵੱਜ ਰਹੀਆਂ ਸਨ, ਤੂਤਕ ਤੂਤਕ ਤੂਤੀਆਂ, ਹਾਏ ਜਮਾਲੂ, ਬੱਲੇ ਨਿੰਗਰਧਾਰੀ ਲਾਲ, ਸ਼ਾਵਾ ਨਿੰਗਰਧਾਰੀ ਲਾਲ। ਜਾਮ ਵਧਣ ਲੱਗ ਪਏ। ਪਹਿਲਾਂ ਛੋਟੇ ਛੋਟੇ ਸਨ, ਹੁਣੇ ਵੱਡੇ ਹੋਣ ਲੱਗੇ। ਕਈ ਆਪਣੇ ਆਪ ਹੀ ਹੁਣ ਆਪਣਾ ਜਾਮ ਭਰਨ ਲੱਗੇ, ਜਿਵੇਂ ਦੂਜੇ ਦੇ ਭਰਨ ਨਾਲ ਤਸੱਲੀ ਜਿਹੀ ਨਹੀਂ ਹੁੰਦੀ ਹੋਵੇ। ਤੂਤਕ ਤੂਤਕ ਤੂਤੀਆਂ, ਹਈ ਜਮਾਲੋ, ਬੱਲੇ ਨਿੰਗਰਧਾਰੀ ਲਾਲ, ਸ਼ਾਵਾ ਨਿੰਗਰਧਾਰੀ ਲਾਲ। ਹੁਣੇ ਟੇਪਾਂ ਨੱਚਣ ਲਈ ਬੁਲਾਵਾ ਦੇਣ ਲੱਗ ਪਈਆਂ ਸਨ। ਪਰੇ ਥੋੜ੍ਹੀ ਦੂਰੀ ਉੱਤੇ ਔਰਤਾਂ ਬੈਠੀਆਂ ਸਨ, ਜੋ ਸੋਡਾ, ਸ਼ਿਕੰਜਵੀ ਜਾਂ ਜੂਸ ਆਦਿ ਪੀ ਰਹੀਆਂ ਸਨ। ਖੁਸ਼ੀ ਦਾ ਵਾਤਾਵਰਨ ਸੀ, ਇਸ ਲਈ ਉਹਨਾਂ ਦੀਆਂ ਅੱਖਾਂ 'ਚ ਵੀ ਨਸ਼ਾ ਨਜ਼ਰ ਆ ਰਿਹਾ ਸੀ, ਜਿਵੇਂ ਸ਼ਰਾਬ ਦਾ ਕੁਝ ਕੁਝ ਨਸ਼ਾ ਉਹਨਾਂ ਦੇ ਗਲਾਸਾਂ 'ਚ ਵੀ ਉੱਡ ਉੱਡ ਪੁੱਜ ਗਿਆ ਹੋਵੇ, ਭਾਵੇਂ ਉਹ ਸ਼ਿਕੰਜਵੀਆਂ ਜਾਂ ਜੂਸਾਂ ਦੇ ਗਲਾਸ ਹੀ ਸਨ। ਤੂਤਕ ਤੂਤਕ ਤੂਤੀਆਂ, ਹਈ ਜਮਾਲੋ, ਬੱਲੇ ਨਿੰਗਰਧਾਰੀ ਲਾਲ। ਇੱਧਰੋਂ ਇੱਕ ਨੌਜਵਾਨ ਜੀ ਨੇ ਹੁਣ ਤੱਕ 4 ਕਿ 6 ਚੰਗੇ ਪੈੱਗ ਪੀ ਲਏ ਸਨ, ਮਹਿਫਿਲ 'ਚ ਉੱਠਿਆ ਅਤੇ ਤੂਤਕ ਤੂਤਕ ਤੂਤੀਆਂ ਦੇ ਉੱਤੇ ਨੱਚਣ ਲੱਗ ਪਿਆ। ਨੱਚਣ ਕਾਹਦਾ ਲੱਗ ਪਿਆ, ਅਜੇ ਉਹ ਸ਼ੁਰੂ ਹੋਇਆ ਹੀ ਸੀ ਕਿ ਇਉਂ ਉਹਦਾ ਆਪਾ ਜਿਵੇਂ ਕਾਬੂ ਰਹਿਤ ਹੋਇਆ ਕਿ ਉਹਦਾ ਬੂਟ ਵਾਲਾ ਪੈਰ ਸ਼ਰਾਬ ਨਾਲ ਭਰੀ ਇੱਕ ਮੇਜ਼ ਨਾਲ ਟਕਰਾ ਗਿਆ। ਸਿੱਟੇ ਵਜੋਂ ਸਾਰਾ ਕੁਝ ਜੋ ਮੇਜ਼ 'ਤੇ ਪਿਆ ਸੀ ਦਰਹਮ ਬਰਹਮ ਹੋ ਗਿਆ ਅਤੇ ਬੀਅਰ ਦਾ ਇੱਕ ਭਰਿਆ ਮੱਗ ਸਾਰਾ ਇੱਕ ਭਲੇ ਬਾਂਸ ਦੇ ਕੱਪੜਿਆਂ ਉੱਤੇ ਡੁੱਲ ਗਿਆ। ਚਲੋ, ਇਹੀ ਹੋ ਜਾਂਦਾ। ਅਜਿਹੀਆਂ ਗੱਲਾਂ ਨਾਲ ਹੀ ਇਹੋ ਜਿਹੀਆਂ ਮਹਿਫਲਾਂ 'ਚ ਰੰਗ ਭਰੇ ਜਾ ਸਕਦੇ ਹੈ। ਭਾਵੇਂ ਸੰਧੂ ਸਾਹਿਬ ਹੁਣ ਅਮਰੀਕਾ 'ਚ ਰਹਿ ਰਹੇ ਸਨ, ਪਰ ਤੂਤਕ ਤੂਤਕ ਤੂਤੀਆਂ ਤਾਂ ਉਹਨਾਂ ਦੀਆਂ ਕਈ ਪੀੜ੍ਹੀਆਂ ਤੱਕ ਨੂੰ ਖਿੱਚਾਂ ਪਾਉਣ ਵਾਲੇ ਸਨ। ਉਹਨਾਂ ਦੇ ਪੁੱਤਰ ਪੋਤਰੇ ਅਮਰੀਕਾ ਦੇ ਵਸਨੀਕ ਬਣ ਜਾਣ ਅਤੇ ਪੂਰੀ ਤਰ੍ਹਾਂ ਉੱਥੋਂ ਦੇ ਸੱਭਿਆਚਾਰ 'ਚ ਰਚਮਿਚ ਜਾਣ, ਪਰ ਉਹਨਾਂ 'ਚੋਂ ਪੰਜਾਬੀ ਖਸਲਤ ਕਦੇ ਵੀ ਮਰ ਨਹੀਂ ਸਕੇਗੀ, ਕਿਸੇ ਨਾ ਕਿਸੇ ਰੂਪ 'ਚੋਂ ਪ੍ਰਗਟ ਹੋ ਹੀ ਜਾਏਗੀ। ਉਹ ਤਾਂ ਚੱਲੇ, ਚਲੋ ਉਹਨਾਂ ਦੀਆਂ ਅਗਲੀਆਂ ਆਉਣ ਵਾਲੀਆਂ ਪੀੜ੍ਹੀਆਂ ਹਨ, ਸੱਚਾਈ ਉਹਨਾਂ ਬਾਰੇ ਕੁਝ ਹੋਰ ਵੀ ਹੋ ਸਕਦੀ ਹੈ। ਪਰ ਇਹ ਤਾਂ ਸੰਧੂ ਸਾਹਿਬ ਸਨ ਖੁਦ, ਜੋ ਪੂਰੇ ਸੂਰੇ ਪੰਜਾਬੀ ਸਨ, ਇਹਨਾਂ ਨੂੰ ਇਹ ਤੂਤਕ ਤੂਤਕ ਤੂਤੀਆਂ ਕਿਵੇਂ ਨਾ ਖਿੱਚਾਂ ਪਾਉਂਦੇ। ਸੰਧੂ ਸਾਹਿਬ ਉੱਠੇ ਅਤੇ ਤੂਤਕ ਤੂਤਕ ਤੂਤੀਆਂ 'ਤੇ ਨੱਚਣ ਲੱਗ ਪਏ। ਸੰਧੂ ਸਾਹਿਬ ਸੱਚਮੁੱਚ ਹੀ ਬਹੁਤ ਸੋਹਣਾ ਨੱਚ ਰਹੇ ਸੀ, ਕਮਾਲ ਦੀਆਂ ਮੁਦਰਾਵਾਂ ਸਨ। ਸੰਧੂ ਸਾਹਿਬ ਦੇ ਸਾਧੂ ਸਾਹਿਬ ਨੇ ਹੌਲੀ ਜਿਹੀ ਦੱਸਿਆ ਕਿ ਇਹ ਵੀ ਕੁਝ ਕੁ ਐਕਟਰ ਹਨ ਅਤੇ ਕਦੇ ਉਹਨਾਂ ਦੇ ਨਾਟਕਾਂ 'ਚ ਵੀ ਕੰਮ ਕਰਦੇ ਰਹੇ ਹਨ। ਸੰਧੂ ਸਾਹਿਬ ਦੇ ਸਾਧੂ ਸਾਹਿਬ ਇਕੱਲੇ ਹੀ ਐਕਟਰ ਨਹੀਂ ਸਨ, ਉਹਨਾਂ ਦੀ ਪਤਨੀ ਵੀ ਐਕਟਰ ਸੀ, ਮੀਆਂ ਬੀਵੀ ਦੋਵੇਂ ਐਕਟਰ। ਇਸ ਲਈ ਸੰਧੂ ਸਾਹਿਬ ਨੂੰ ਵੀ ਇਹਨਾਂ ਦੋਹਾਂ ਦੀਆਂ ਛੋਹਾਂ ਨਾਲ ਕੁਝ ਐਕਟਿੰਗ ਆ ਹੀ ਗਈ ਸੀ। ਹੁਣ ਡਿਸਕੋ ਗੀਤਾਂ ਕਾਰਨ ਅੱਜ ਕੱਲ੍ਹ ਤਾਂ ਹਰ ਇੱਕ ਹੀ ਐਕਟਰ ਬਣਿਆ ਹੋਇਆ। ਐਕਟਰ ਅਤੇ ਲੇਖਕ ਬਣਨਾ ਬਹੁਤ ਹੀ ਆਸਾਨ ਹੈ ਅੱਜ ਕੱਲ੍ਹ ਸਾਡੇ ਦੇਸ਼ ਵਿੱਚ, ਹਰ ਕੋਈ ਬਣਿਆ ਹੋਇਆ, ਕਿਉਂਕਿ ਅੱਜ ਕੱਲ੍ਹ ਸਾਧਨਾ ਦੀ ਲੋੜ ਤਾਂ ਇਹਨਾਂ ਲਈ ਹੈ ਹੀ ਨਹੀਂ। ਸੰਧੂ ਸਾਹਿਬ ਖੂਬ ਨੱਚੇ ਤੂਤਕ ਤੂਤਕ ਤੂਤੀਆਂ, ਬੱਲੇ ਨਿੰਗਰਧਾਰੀ ਲਾਲ। ਪਹਿਲਾਂ ਉਹ ਇਕੱਲੇ ਸੀ, ਫਿਰ ਆਪਣੀ ਪਤਨੀ ਨੂੰ ਬਾਹੋਂ ਫੜ ਲਿਆ ਅਤੇ ਉਸ ਨਾਲ ਨੱਚਣ ਲੱਗ ਪਏ। ਔਰਤਾਂ ਮਰਦ ਮੁਸਕਰਾਏ, ਦੋਵੇਂ ਖੂਬਸੂਰਤ ਸਨ, ਬਹੁਤ ਸੋਹਣੇ ਲੱਗਦੇ ਸਨ। ਪਤੀ ਪਤਨੀ ਦੋਵੇਂ ਨੱਚਦੇ, ਕਦੇ ਕਦੇ ਇਹੋ ਜਿਹੀਆਂ ਹਰਕਤਾਂ ਵੀ ਕਰਦੇ ਜੋ ਸਭਨਾਂ ਨੂੰ ਹਸਾਉਂਦੀਆਂ, ਪਰ ਇਹੋ ਜਿਹੀਆਂ ਹਰਕਤਾਂ ਕੇਵਲ ਸੰਧੂ ਸਾਹਿਬ ਹੀ ਕਰਦੇ, ਪਤਨੀ ਵੱਲੋਂ ਨਹੀਂ ਸੀ ਹੁੰਦੀਆਂ। ਪਤਨੀ ਸੰਧੂ ਸਾਹਿਬ ਨਾਲ ਇਹੋ ਜਿਹੀਆਂ ਹਰਕਤਾਂ ਕਰਦੀ ਚੰਗੀ ਨਹੀਂ ਲੱਗ ਸਕਦੀ ਸੀ, ਖਾਸ ਕਰ ਸਭ ਦੇ ਸਾਹਮਣੇ। ਸੰਧੂ ਸਾਹਿਬ ਹੁਣ ਆਪਣੀ ਪਤਨੀ ਦੀ ਭੈਣ ਨੂੰ ਵੀ ਬਾਹੋਂ ਫੜ ਕੇ ਨੱਚਣ ਲਈ ਲੈ ਆਏ। ਉਸ ਨਾਲ ਨੱਚ ਰਹੇ ਸੀ, ਸਾਲੀ ਨਾਲ ਵੀ ਕੁਝ ਹਰਕਤਾਂ ਕੀਤੀਆਂ ਜਾ ਸਕਦੀਆਂ ਸੀ ਜੋ ਸੀਮਤ ਘੇਰੇ ਵਾਲੀਆਂ ਸੀ। ਸਾਲੀ ਪਤਨੀ ਨਹੀਂ ਸੀ, ਪਤਨੀ ਦੀ ਵੱਡੀ ਭੈਣ ਸੀ ਅਤੇ ਉਹਨਾਂ ਲਈ ਵੀ ਭੈਣ ਵਾਲੇ ਸਤਿਕਾਰ ਦੀ ਹੀ ਪਾਤਰ ਸੀ। ਇਸ ਨਾਚ ਵਿੱਚ ਸਾਲੀ ਵਾਲੀ ਹਲਕੀ ਹਲਕੀ ਖੁੱਲ੍ਹ ਵੀ ਸੀ ਅਤੇ ਭੈਣ ਵਾਲਾ ਸਤਿਕਾਰ ਵੀ। ਚੰਗਾ ਰਿਹਾ ਇਹ ਵੀ ਨਾਚ ਹਲਕੀ ਜਿਹੀ ਇੱਕ ਲੀਕ ਹੀ ਪਤਨੀ ਵਾਲੇ ਨਾਚ ਨਾਲੋਂ ਇਹਨੂੰ ਵੱਖ ਕਰ ਰਹੀ ਸੀ। ਸੰਧੂ ਸਾਹਿਬ ਆਪਣੀ ਇੱਕ ਭਰਜਾਈ ਨਾਲ ਵੀ ਨੱਚੇ, ਅੱਜ ਉਹ ਇੱਥੇ
ਹੀਰੋ ਸਨ ਉਹਨਾਂ ਲਈ ਸਾਰਾ ਕੁਝ ਅੱਜ ਇੱਥੇ ਹੋ ਰਿਹਾ ਸੀ। ਇੱਕ ਮਰਦ ਨੂੰ ਬਾਥਰੂਮ ਜਾਣ ਦੀ ਲੋੜ ਮਹਿਸੂਸ ਹੋਈ। ਸੰਧੂ ਸਾਹਿਬ ਦੇ ਸਾਧੂ ਸਾਹਿਬ ਨੂੰ ਲੈ ਕੇ ਉੱਪਰ ਗਏ। ਹੇਠਲਾ ਬਾਥਰੂਮ ਅਜੇ ਮੁਕੰਮਲ ਨਹੀਂ ਸੀ ਹੋਇਆ। ਉੱਤੇ ਬਹੁਤ ਵਧੀਆ ਇੰਗਲਿਸ਼ ਟੋਇਲਟ ਬਣੀ ਸੀ ਅਤੇ ਜੋ ਕਮਰੇ ਨਾਲ ਸੰਮਲਿਤ ਸੀ ਅਤੇ ਪੌੜੀ ਵੱਡੇ ਕਮਰੇ 'ਚੋਂ ਹੀ ਉੱਪਰ ਵੱਲ ਜਾ ਰਹੀ ਸੀ। ਮਹਿਮਾਨ ਕੋਠੀ ਦੀ ਸਿਫਤ ਕਰਦਾ ਉੱਪਰ ਵੱਲ ਜਾ ਰਿਹਾ ਸੀ। ਮਹਿਮਾਨ ਅੰਦਰ ਚਲਾ ਗਿਆ। ਸੰਧੂ ਸਾਹਿਬ ਦੇ ਸਾਧੂ ਸਾਹਿਬ ਕਮਰੇ 'ਚ ਮਹਿਮਾਨ ਦੇ ਨਾਲ ਰਹਿਣ ਲਈ ਖਲੋਤੇ ਰਹੇ। ਅੰਦਰ ਬੂਹੇ ਨੂੰ ਖਿੱਚਣ ਲਈ ਇੱਕ ਡੂਡਣਾ ਲੱਗਾ ਸੀ, ਹੱਥੀ ਦੀ ਥਾਂ ਗੋਲ ਡੂਡਣਾ। ਮਹਿਮਾਨ ਨੇ ਬੂਹੇ ਨੂੰ ਖੋਲ੍ਹਣ ਲਈ ਜਦੋਂ ਡੂਡਣਾ ਖਿੱਚਿਆ, ਡੂਡਣਾ ਹੱਥ 'ਚ ਆ ਗਿਆ ਅਤੇ ਬੂਹਾ ਬੰਦ ਦਾ ਬੰਦ ਰਿਹਾ। ਹੁਣ ਉਹ ਕਿਵੇਂ ਖੋਲ੍ਹੇ ਬੂਹਾ? ਥੋੜ੍ਹੀ ਕੋਸ਼ਿਸ਼ ਕੀਤੀ ਪਰ ਬੂਹਾ ਖੋਲ੍ਹ ਨਹੀਂ ਸਕਦਾ ਸੀ। ਮਹਿਮਾਨ ਨੇ ਆਵਾਜ਼ ਦਿੱਤੀ, ਸੰਧੂ ਸਾਹਿਬ ਦੇ ਸਾਧੂ ਸਾਹਿਬ ਨੇ ਬਾਹਰੋਂ ਬੂਹਾ ਧੱਕਿਆ ਤਦ ਹੀ ਬੂਹਾ ਖੋਲ੍ਹ ਸਕਿਆ। ਸੰਧੂ ਸਾਹਿਬ ਦੇ ਸਾਧੂ ਸਾਹਿਬ ਨੇ ਇੱਕ ਗੱਲ ਮਹਿਸੂਸ ਕੀਤੀ ਹੈ, ਇਹ ਮਿਸਤਰੀ ਨੇ ਡੂਡਣਾ ਕਿਵੇਂ ਲਾਇਆ? ਹੁਣ ਤਾਂ ਇੱਥੇ ਮੈਂ ਸਾਂ, ਮੈਂ ਨਾ ਇੱਥੇ ਹੁੰਦਾ ਤਾਂ ਬੂਹਾ ਕਿਵੇਂ ਖੁੱਲ੍ਹ ਸਕਦਾ? ਇੰਨੀ ਬੇਧਿਆਨੀ! ਸੰਧੂ ਸਾਹਿਬ ਦੇ ਸਾਧੂ ਸਾਹਿਬ ਮਹਿਫਿਲ 'ਚ ਗਏ, ਮਿਸਤਰੀ ਨੂੰ ਸੱਦ ਲਿਆਏ, ਇਹ ਡੂਡਣਾ ਕਿਵੇਂ ਲਾਇਆ? ਝੱਟ ਹੀ ਬਾਹਰ ਆ ਗਿਆ, ਹੁਣ ਤਾਂ ਮੈਂ ਸੀ ਜੇ ਮੈਂ ਇੱਥੇ ਨਾ ਹੁੰਦਾ। ਸੰਧੂ ਸਾਹਿਬ ਦੇ ਸਾਧੂ ਨਾਲੋਂ ਬਹੁਤਾ ਕੰਮ ਸਾਲੀ ਨੇ ਮਿਸਤਰੀ ਤੋਂ ਕਰਵਾਇਆ ਸੀ। ਮਿਸਤਰੀ ਉੱਤੇ ਗਿਆ, ਉਹ ਵੀ ਮਗਰੇ ਪਹੁੰਚ ਗਈ। ਮਿਸਤਰੀ ਨੂੰ ਮਹਿਫਿਲ 'ਚੋਂ ਜਿਵੇਂ ਉਹਦਾ ਪਤੀ ਸੱਦ ਕੇ ਉੱਪਰ ਲੈ ਕੇ ਗਿਆ ਸੀ, ਉਹਨੂੰ ਖੁੜਕ ਗਈ ਕਿ ਗੱਲ ਕੁਛ ਇਹ ਠੀਕ ਨਹੀਂ। ਉਹ ਚਾਹੁੰਦੀ ਸੀ ਇਸ ਸਮੇਂ ਉਹਨੂੰ ਕੁਝ ਨਾ ਆਖਿਆ ਜਾਵੇ, ਇਸ ਸਮੇਂ ਉਹ ਮਿਸਤਰੀ ਨਹੀਂ, ਮਹਿਫਿਲ 'ਚ ਹੋਰਾਂ ਮਹਿਮਾਨਾਂ ਵਾਂਗ ਹੀ ਬੈਠਾ ਹੋਇਆ। ਪਤੀ ਦੀ ਸੋਚ ਇਹ ਸੀ ਕਿ ਠੀਕ ਹੈ, ਮਹਿਮਾਨਾਂ 'ਚ ਬਿਠਾ ਲਿਆ ਗਿਆ, ਪਰ ਹੈ ਤਾਂ ਉਹ ਮਿਸਤਰੀ। ਜੇ ਕਿਤੇ ਕੋਈ ਨੁਕਸ ਹੈ ਤਾਂ ਇਹਨੂੰ ਹੁਣੇ ਹੀ ਦੱਸ ਦੇਣ 'ਚ ਕੀ ਬੁਰਾ ਹੋ ਸਕਦਾ? ਬੜੀ ਮਾਮੂਲੀ ਗੱਲ ਸੀ, ਪਰ ਕੇਵਲ ਇੰਨੀ ਗੱਲ ਲਈ ਹੀ ਪਤੀ ਪਤਨੀ ਬਹਿਸਣ ਲੱਗੇ। ਅਟਵਾਲ ਇਹ ਠੀਕ ਨਹੀਂ, ਇਸ ਸਮੇਂ ਤੈਨੂੰ ਇਹਨੂੰ ਕੁਛ ਨਹੀਂ ਆਖਣਾ ਚਾਹੀਦਾ। ਕਿਉਂ ਨਹੀਂ ਆਖਣਾ ਚਾਹੀਦਾ? ਇਸ ਸਮੇਂ ਤੂੰ ਆਪ ਇਹਨੂੰ ਮਹਿਮਾਨਾਂ 'ਚ ਬਿਠਾਇਆ, ਮਹਿਮਾਨਾਂ 'ਚੋਂ ਲੈ ਕੇ ਆਉਣਾ। ਮਿਸਤਰੀ ਤੂੰ ਚੱਲ ਹੇਠ, ਅਟਵਾਲ ਨੇ ਆਖਿਆ। ਮਿਸਤਰੀ ਹੇਠਾਂ ਚਲਾ ਗਿਆ। ਇਹ ਵੀ ਆਖਣਾ ਗਲਤ ਹੈ, ਮਿਸਤਰੀ ਤੂੰ ਚੱਲ ਹੇਠ, ਇਸ ਸਮੇਂ ਤੂੰ ਨਾ ਲੈ ਉਹਦਾ। ਰਾਜੋ, ਤੂੰ ਮੇਰੇ ਨਾਲ ਇਹ ਕੀ ਗੱਲਾਂ ਕਰ ਰਹੀ ਹੈ? ਤੂੰ ਆਈ ਉੱਪਰ ਕਾਹਤੋਂ ਹੈ? ਮੈਂ ਤੇਰੇ ਲਈ ਆਈ ਹਾਂ। ਕਿੱਥੇ ਉਹ, ਕਿੱਥੇ ਤੂੰ? ਤੂੰ ਉਹਨੂੰ ਇਸ ਮੌਕੇ ਘੂਰਦਾ ਚੰਗਾ ਨਹੀਂ ਲੱਗਦਾ। ਕਿਉਂ ਨਹੀਂ ਲੱਗਦਾ ਘੂਰਦਾ ਚੰਗਾ? ਪੈਸੇ ਨਹੀਂ ਦਿੱਤੇ ਉਹਨੂੰ, ਮੁਫਤ ਕੰਮ ਕਰਵਾਇਆ, ਅਤੇ ਫਿਰ ਮੈਂ ਘੂਰ ਵੀ ਉਹਨੂੰ ਕਿਹੜੇ ਪਾਸੇ ਉਹਨੇ ਆ, ਪੁੱਛ ਰਿਹਾ ਸਿਰਫ ਉਹਨੂੰ। ਇਸ ਵੇਲੇ ਪੁੱਛਣ ਦਾ ਵੀ ਉਹਨੂੰ ਕੋਈ ਮਤਲਬ ਨਹੀਂ। ਇਸ ਵੇਲੇ ਉਹ ਮਿਸਤਰੀ ਨਹੀਂ, ਜਾਂ ਫਿਰ ਉਹਨੂੰ ਨਾਲ ਨਾ ਬਿਠਾਉਂਦੇ ਆਪਣੀ ਮਹਿਫਿਲ 'ਚ। ਬੜੀ ਅਜੀਬ ਗੱਲ ਹੈ, ਅਜੀਬ ਤਾਂ ਤੂੰ ਕੀਤੀ ਹੈ। ਮੀਆਂ ਬੀਵੀ ਹੇਠਾਂ ਆਏ ਪਰ ਮੱਥੇ 'ਚ ਦੋਹਾਂ ਦੀ ਤਿਊੜੀਆਂ ਖਿੱਚ ਗਈਆਂ। ਅਟਵਾਲ ਖੁੱਲ੍ਹੇ ਅਤੇ ਉਦਾਰ ਦਿਲ ਦਾ ਬੰਦਾ ਸੀ, ਪਰ ਇੱਕ ਗੱਲ ਕੰਡੇ ਵਾਂਗੂ ਉਹਨੂੰ ਚੁੱਭਣ ਲੱਗੀ। ਮਿਸਤਰੀ, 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 ਮਿਸਤਰੀ ਨੂੰ ਕੁਛ ਨਾ ਆਖ। ਇਸ ਵੇਲੇ ਉਹ ਮਿਸਤਰੀ ਨਹੀਂ, ਰਜਿੰਦਰ ਪਤਨੀ ਮੇਰੀ ਹੈ ਜਾਂ ਮਿਸਤਰੀ ਦੀ ਪਤਨੀ ਹੈ, ਮੈਂ ਨਹੀਂ। ਮਿਸਤਰੀ, ਮਿਸਤਰੀ, ਪਤਾ ਨਹੀਂ ਉਹ ਦੋਵੇਂ ਜਣੇ ਕਦੋਂ ਬਾਹਰ ਜਾ ਚੁੱਕੇ ਸੀ, ਜਿੱਥੇ ਸਾਹਮਣੇ ਖਾਲੀ ਥਾਂ 'ਚ ਕਾਰਾਂ ਖੜ੍ਹੀਆਂ ਸੀ। ਗਰਮ ਬਹਿਸ ਸ਼ੁਰੂ ਹੋਈ। ਕੁੱਤੀਏ ਹਰਾਮਜ਼ਾਦੀਏ, ਦੱਸ ਤੂੰ ਕਿਹਦੀ ਤੀਵੀਂ ਹੈ, ਮੇਰੀ ਹੈ ਜਾਂ ਮਿਸਤਰੀ ਦੀ? ਅਟਵਾਲ, ਮੈਂ ਤੇਰੀ ਤੀਵੀਂ ਹਾਂ। ਨਹੀਂ, ਤੂੰ ਮੇਰੀ ਤੀਵੀਂ ਨਹੀਂ, ਤੂੰ ਮਿਸਤਰੀ ਦੀ ਤੀਵੀਂ ਹੈ। ਅਟਵਾਲ, ਤੂੰ ਅਕਲ ਕਰ। ਕੁੱਤੀਏ ਹਰਾਮਜ਼ਾਦੀਏ, ਤੂੰ ਦਏਂਗੀ ਅਕਲ ਮੈਨੂੰ? ਮਿਸਤਰੀ ਦੀ ਤੀਵੀਂ ਹੈ। ਇੰਨੀ ਗੱਲ ਸੁਣਦਿਆਂ ਅਟਵਾਲ ਦੀ ਪਤਨੀ ਰਜਿੰਦਰ ਅਟਵਾਲ ਨੇ ਅਟਵਾਲ ਦੇ ਮੂੰਹ 'ਤੇ ਚਪੇੜ ਮਾਰੀ, ਜਿਵੇਂ ਸਾਡੀਆਂ ਫਿਲਮਾਂ 'ਚ ਹੀ ਅੱਜ ਕੱਲ੍ਹ ਮਾਰੀ ਜਾਂਦੀ ਹੈ, ਚਪੇੜ ਲਈ ਚਪੇੜ। ਆਲੇ ਦੁਆਲੇ ਮਰਦ ਔਰਤਾਂ ਕਿੰਨੇ ਲੋਕ ਖਲੋਤੇ ਸੀ ਅਤੇ ਸਭ ਹੈਰਾਨ ਰਹਿ ਗਏ। ਇਹ ਸੱਚ ਸੀ ਜਾਂ ਨਾਟਕ? ਕਿਸੇ ਨੂੰ ਵੀ ਇਸ ਬਾਰੇ ਉਮੀਦ ਨਹੀਂ ਸੀ ਕਿ ਇਉਂ ਵੀ ਹੋ ਜਾਏਗਾ, ਫਿਰ ਇਉਂ ਹੋ ਗਿਆ ਸੀ। ਬੜੀ ਨਾਵਾਜਬ ਗੱਲ ਸੀ ਇਹ। ਅਟਵਾਲ ਨੇ ਥੋੜ੍ਹੀ ਥੋੜ੍ਹੀ ਦਾੜ੍ਹੀ ਰੱਖੀ ਸੀ, ਉਂਝ ਕਲੀਨ ਸ਼ੇਵਨ ਸੀ। ਚਪੇੜ ਦਾ ਕਾਫੀ ਹਿੱਸਾ ਉਹਦੇ ਵਾਲਾਂ 'ਤੇ ਹੀ ਵੱਜਾ ਸੀ ਅਤੇ ਥੋੜ੍ਹੀ ਜਿਹੀ ਚਪੇੜ ਲਈ ਗੱਲ ਦਾ ਹਿੱਸਾ ਆਇਆ ਸੀ। ਇਸ ਲਈ ਜਿਹੜੀ ਹਲਕੀ ਜਿਹੀ ਗੁਲਾਬੀ ਭਾਅ ਉਠਾਉਣੀ ਸੀ, ਉਹ ਥੋੜ੍ਹੇ ਜਿਹੇ ਹਿੱਸੇ 'ਤੇ ਉੱਠੀ ਹੋਈ ਦਿਸ ਰਹੀ ਸੀ, ਉਹ ਵੀ ਨਾ ਮਾਤਰੇ। ਪਰ ਇੰਨੀ ਭਾਅ ਵੀ ਕਿਸੇ ਨੂੰ ਚੰਗੀ ਨਹੀਂ ਸੀ ਲੱਗਦੀ ਪਈ।
ਇਹ ਸਾਡੀ ਸੰਸਕ੍ਰਿਤੀ ਅਤੇ ਸੱਭਿਆਚਾਰ ਦੇ ਉਲਟ ਸੀ। ਠੀਕ ਹੈ, ਗਾਲਾਂ ਵੀ ਸਾਡੇ ਸੱਭਿਆਚਾਰ 'ਚ ਨਹੀਂ ਹਨ, ਪਰ ਇੰਨੀਆਂ ਕੁ ਗਾਲਾਂ ਤਾਂ ਮਰਦ ਸਦਾ ਔਰਤਾਂ ਨੂੰ ਆਮ ਕੱਢ ਹੀ ਲੈਂਦੇ ਆ। ਚਲੋ, ਇਹ ਹੋ ਹੀ ਜਾਂਦਾ ਹੈ, ਅਜਿਹੀਆਂ ਗੱਲਾਂ ਨਾਲ ਹੀ ਇਹੋ ਜਿਹੀਆਂ ਮਹਿਫਲਾਂ 'ਚ ਰੰਗ ਭਰੇ ਜਾ ਸਕਦੇ ਆ। ਧੰਨਵਾਦ।